सुध सुन कर किस निकट से सिंगन कयो सुनाए जेर दस्त लवपुरी को सूबा बहुत दुखदाए। तन तन साहिब श्री गुरु ग्रंथ साहिब महाराज की पावन पवित्र गोद में सजी हुई गुरु रूप गुरु खालसा साहिब सिंह जी आओ प्यार सत्कार सहित फतेह उच्चारण करिए। वाहेगुरु जी का खालसा वाहेगुरु जी की फतेह। धन धन सतगुरु गुरु गोविंद सिंह साहिब जी महाराज कलगीधर पिता जी पावन पवित्र प्रसंग श्रवण कर रहे हां। सतगुरु महाराज श्री दमदमा साहब साबो की तलवंडी जो नाम है इथे विराजमान हैं। भाई डल्ले अनेक प्रकार के कौतुक होए ने। सिंघां नूं बहुत सारे लड्डू जलेबियां भी सतगुरु महाराज ने किकरां तों झाड़ के छकाए हैं। भाई डल्ले चिट्ठी आई वजीदे की। भाई डल्ले ने बड़ा सोहना जवाब दिता कि साढ़े प्राण सतगुरु के नाल ने, असी जे तू इत फौज भेजी है तेरे नाल जंग करांगे, लुट खुट के अगे चले जावांगे। सतगुरु जी इस गल तो बड़े प्रसन्न हुए ने कि भाई डल्ले ने बड़ा सोहना जवाब दिता। सो महाराज कह लगे भाई डल्ला मंग की मंगना। सो जो मन के अंदर विचार सी कि बरसात होवे उही मंगी गया। तीन बारी बरसात मंगी, बहुत बरसात हुई, लोगों के कोठे ढहण लग पे। कह लग्या महाराज हुण संगत कहती है बरसात बंद करो। सतगुरु महाराज कहण लगे जुत्तियां मारो तानू सत। इस तरह करन दे नाल बरसात बंद हो गई। महाराज कहंदे असल विच तां इह सारा उहदे हुक्म विच ही हो रहा कर्म। सो इस तरह सतगुरु महाराज जी ने भाई डल्ले नूं बड़ियां बख्शिशां कीतियां ने। कल श्रवण कीता है, आओ अगे हुण सतगुरु जी भाई डल्ले नूं बख्शिशां होर कर रहे ने, संगत ते कृपा कर रहे ने। प्यार सरकार नाल श्रवण करिए, रसना करिए, पवित्र प्यार सत्कार नाल गज के आखो सतनाम श्री सतनाम श्री वाहे गुरु साहिब जीओ दोहिरा सुध सुन कर किस निकट ते सिंगन कयो सुनाए। किसी पासों खबर सुन के सिंघा ने आ के सतगुरु महाराज सच्चे पातशाह दे कोल ए बचन कीता। जेर दस्त लवपुरी को सूबा बो दुख दाए। महाराज सच्चे पातशाह जिहड़ा जबरदस्त खान है लाहौर का सूबा, वो बहुत दुख दिंदा है संगत नूं। जो पए संगत छीन लई तो आवत। इधर महाराज जी संगत आ रही सी दर्शन करने वास्ते आप जी दे भेटा लैके। उन्हें की कीता लाहौर दे सूबे ने संगत दी सारी जितनी भेटा सी वो खो ली है जी। तजै नाम गुरु सुन पावत। जदों ये सुन लैंदा गुरु का नाम के ये सतगुरु का नाम जपते ने, बाणी पढ़ते ने, वाहेगुरू वाहेगुरू करते ने, महाराज कोल जा रहे ने, फिर वो किसी बंदे नूं कोई भी होवे संगत विचों छड़दे नहीं हन। एक दिन फेर गई सुध ताऊ। एक दिन फेर किसी ने आके खबर दे दिती सूबा जो सिरहंद के माहू। कहिंदे महाराज लाहौर वाला तां लुटदा ही लुटदा, इह जिहड़ा सरहंद वाला सूबा है तीन भी संगत लीन सचीन। उन्हां ने भी मिलके सारे ने सिपाहियां ने संगत दे कोलों समान खो लिया है। मूढ़ को तस्त काज को कीन। महाराज जी उस मूर्ख ने बहुत ए कूड़ा काम किया है, झूठा कार्य किया है। सुन गुर बोले धर कै रुसा। सुन के महाराज सच्चे पातशाह जी वीर रस विच आ के बोले
ਸੂਬੇ ਕੋ ਸੰਗਤ ਨੇ ਖੋਸਾ ਇਸ ਬਿਦ ਆਨ ਕਹਿਤ ਨੈ ਕੋ। ਮਹਾਰਾਜ ਕਹਿੰਦੇ ਤੁਸੀਂ ਜਦੋਂ ਵੀ ਆਉਂਦੇ ਹੋ ਸੰਗਤ ਇਹੀ ਕਹਿੰਦੇ ਹੋ ਲਾਹੌਰ ਵਾਲੇ ਨੇ ਸੂਬੇ ਲੁੱਟ ਲਿਆ, ਸਾਨੂੰ ਸਰਹੰਦ ਵਾਲੇ ਸੂਬੇ ਨੇ ਲੁੱਟ ਲਿਆ, ਸਾਨੂੰ ਉੱਥੇ ਲੁੱਟ ਲਿਆ, ਸਾਨੂੰ ਇੱਥੇ ਲੁੱਟ ਲਿਆ। ਉਹ ਕਦੇ ਇਹ ਵੀ ਖਬਰ ਸੁਣਾਇਆ ਕਰੋ ਵੀ ਸੰਗਤ ਨੇ ਸੂਬੇ ਨੂੰ ਲੁੱਟ ਲਿਆ। ਤੁਸੀਂ ਇਹੀ ਜਿਹੀ ਖਬਰ ਕਿਉਂ ਸੁਣਾਉਂਦੇ ਹੋ ਕਿ ਸਾਨੂੰ ਲੁੱਟ ਲਿਆ? ਤੁਹਾਨੂੰ ਜੰਗ ਨਹੀਂ ਆਉਂਦਾ ਕਿ ਤੁਹਾਡੇ ਕੋਲ ਸ਼ਸਤਰ ਨਹੀਂ ਹਨ? ਇਸ ਕਰਕੇ ਤੁਸੀਂ ਇਹ ਨਹੀਂ ਕਦੇ ਆ ਕੇ ਸੁਣਾਉਣਾ ਕਿ ਸਾਨੂੰ ਸੂਬੇ ਨੇ ਲੁੱਟ ਲਿਆ। ਸਾਨੂੰ ਇਹ ਖਬਰ ਮਿਲਣੀ ਚਾਹੀਦੀ ਕਿ ਸੂਬੇ ਨੂੰ ਸੰਗਤ ਨੇ ਲੁੱਟ ਲਿਆ ਹੈ। ਉਨ ਸਭਿਅਨ ਕੋ ਕਹਿਓ ਸੁਣਾਏ ਸਾਚ ਕਹਿ ਸਿੱਖ ਜੁੱਤ ਸੁਣਦਾਏ। ਸੋ ਇਸ ਪ੍ਰਕਾਰ ਫਿਰ ਸਾਰਿਆਂ ਨੇ ਆ ਕੇ ਇਸੇ ਤਰ੍ਹਾਂ ਹੀ ਕਿਹਾ, ਹਾਂ ਮਹਾਰਾਜ ਇਹ ਸਾਰੇ ਸੱਚ ਕਹਿੰਦੇ ਹਨ, ਜਿਤਨੇ ਵੀ ਗੁਰਸਿੱਖ ਨੇ ਸਾਰੇ ਸਿੱਖਾਂ ਯੋਗ ਅਸੀਂ ਸੱਚ ਕਹਿੰਦੇ ਹਾਂ ਕਿ ਉਨ੍ਹਾਂ ਨੇ ਲੁੱਟਿਆ ਹੈ ਜੀ। ਬੀਤੀ ਨੋ ਸਤਿਗੁਰ ਪਤਸ਼ਾਹੀ ਰਾਣੋ ਪਦੇਸ਼ੀ ਸੰਗਤ ਨਾਈ। ਨੌ ਸਰੂਪਾਂ ਤੱਕ ਪਾਤਸ਼ਾਹੀ ਜਦੋਂ ਹੋਈ ਹੈ ਸਾਡੀ, ਉਦੋਂ ਤੱਕ ਤਾਂ ਅਸੀਂ ਨਹੀਂ ਸੰਗਤ ਨੂੰ ਹਥਿਆਰ ਚੱਕਣ ਲਈ ਕਿਹਾ। ਸੇਵਾ ਕਰਨੀ ਪਾਓ ਵਿਸਾਲਾ। ਪਹਿਲਾਂ ਤਾਂ ਸੰਗਤ ਨੂੰ ਸੇਵਾ ਕਰਨੀ, ਸਿਮਰਨ ਕਰਨਾ, ਪ੍ਰੇਮ ਕਰਨਾ, ਰੱਬ ਦੇਖਣਾ ਸਾਰਿਆਂ ਚ, ਨਾ ਕੋ ਬੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮ ਕਾ ਬਨਾਈ, ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਤੱਕ ਤਾਂ ਅਸੀਂ ਤੁਹਾਨੂੰ ਭਗਤੀ ਦਾ ਐਸਾ ਪ੍ਰੇਮ ਭਰਿਆ ਉਪਦੇਸ਼ ਕਰਦੇ ਆਏ ਹਾਂ। ਜਪੋ ਨਾਮ ਪਕੜਾਈ ਮਾਲਾ। ਸਾਰਿਆਂ ਨੂੰ ਮਾਲਾ ਪਕੜਾ ਦਿੱਤੀ ਵੀ ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ। ਅਬ ਮੈਂ ਚੰਡੀ ਪਾਠ ਪਠਾਵੋ ਸਿੰਘ ਨਾਮ ਤਰ ਸ਼ਸਤਰ ਗਹਾਓ। ਮਹਾਰਾਜ ਕਹਿੰਦੇ ਹੁਣ ਤੱਕ ਚੰਡੀ ਦਾ ਪਾਠ ਨਹੀਂ ਸੀ ਰਚਿਆ ਨੌ ਸਰੂਪਾਂ ਚ, ਹੁਣ ਚੰਡੀ ਦਾ ਪਾਠ ਰਚਿਆ ਸੀ। ਹੁਣ ਅਸੀਂ ਸੰਗਤ ਨੂੰ ਸ਼ਸਤਰ ਪਕੜਾਉਣੇ ਆ, ਅੰਮ੍ਰਿਤ ਛਕਾਉਣਾ ਖੰਡੇ ਬਾਟੇ ਦਾ, ਚੰਡੀ ਦਾ ਪਾਠ, ਚੰਡੀ ਚਰਿੱਤਰ ਭਾਗ ਪਹਿਲਾ ਭਾਗ ਦੂਜਾ, ਇਹ ਜਰਾ ਹੁਣ ਪੜ੍ਹਨ ਲੱਗ ਜਾਓ। ਕਹਿੰਦੇ ਵੀਰ ਰਸ ਪੈਦਾ ਕਰੋ ਆਪਣੇ ਅੰਦਰ। ਲਗ ਚਿੜੀਆਂ ਤੋਂ ਬਾਜ ਤੁੜਾਵੋ। ਛੋਟੀਆਂ ਚਿੜੀਆਂ ਤੋਂ ਇਹ ਬੜੇ ਬੜੇ ਤੁਰਕ ਰੂਪੀ ਬਾਜ ਅਸੀਂ ਤੁੜਾਵਾਂਗੇ। ਮਰਦ ਮਿਲਾਏ ਗਰਦ ਸਿਖਰਾਵੋ। ਇਹ ਬੜੇ ਬੜੇ ਸੂਰਮਿਆਂ ਨੂੰ ਮਿੱਟੀ ਚ ਸੰਗਤ ਦੇ ਰਾਹੀਂ ਹੀ ਮਿਲਾ ਕੇ ਦਿਖਾਵਾਂਗੇ। ਖੰਡੇ ਕੀ ਪਾਹੁਲ ਜੋਲੇ ਸਿੰਘ ਨਾਮ ਤਰਵਾਵੈ ਜੇ। ਜਿਹੜਾ ਖੰਡੇ ਦੀ ਪਾਹੁਲ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦਾ ਹੈ, ਜਿਹੜਾ ਆਪਣਾ ਨਾਮ ਪਿੱਛੇ ਸਿੰਘ ਲਗਾ ਲੈਂਦਾ ਹੈ, ਸ਼ਸਤਰਾਂ ਤੇ ਛੂਛ ਨਾ ਰਹਿ। ਤਾਈ ਉਹ ਸ਼ਸਤਰਾਂ ਤੋਂ ਖਾਲੀ ਨਾ ਰਹੋ, ਸਾਰੇ ਸਿੰਘ ਆਪੋ ਆਪਣੇ ਕੋਲ ਸ਼ਸਤਰ ਰੱਖਿਆ ਕਰੋ। ਪੁਰਾਣੇ ਜ਼ਮਾਨੇ ਘੋੜਿਆਂ ਤੇ ਚੜ੍ਹ ਕੇ ਜਾਣਾ ਜਾਂ ਪੈਦਲ ਜਾਣਾ ਕੁਦਰਤੀ ਰਿਵਾਜ ਸੀ। ਉਦੋਂ ਇੱਕ ਬਰਛਾ, ਇੱਕ ਸ੍ਰੀ ਸਾਹਿਬ, ਇੱਕ ਬੰਦੂਕ, ਇੱਕ ਢਾਲ, ਇੰਨੇ ਕੁ ਸ਼ਸਤਰ ਤਾਂ ਸੁਭਾਵਕ ਹੀ ਆਪਣੇ ਕੋਲ ਰੱਖਿਆ ਕਰਦੇ ਸਨ। ਅਭਿਆਸ ਨਿਤਾ ਪ੍ਰਤ ਗਹਿ। ਬਹੁਤ ਅਭਿਆਸ ਜਿਹੜਾ ਹੈ ਨਿਤਾ ਪ੍ਰਤੀ ਸ਼ਸਤਰਾਂ ਦਾ, ਗੱਤਕਾ ਖੇਡਣਾ ਆਦਿ ਕਰਿਆ ਕਰੋ। ਕੇਸਨ ਕੋ ਅਦਵ ਖੀਜੈ ਮੇਰੀ ਸਿਰ ਪਰ ਛਾਪ ਲਖੀਜੈ। ਮਹਾਰਾਜ ਕਹਿਣ ਲੱਗੇ ਕੇਸਾਂ ਦਾ ਅਦਬ ਕਰਿਆ ਕਰੋ ਬਹੁਤ ਜ਼ਿਆਦਾ। ਦਸਵੇਂ ਪਾਤਸ਼ਾਹ ਕੇਸੀ ਇਸ਼ਨਾਨ ਕਰਦੇ ਨੇ, ਕੇਸੀ ਇਸ਼ਨਾਨ ਕਰਕੇ ਫਿਰ ਜੋੜਾ ਨਹੀਂ ਪਾਉਂਦੇ ਚਰਨਾਂ ਚ ਜਦ ਤੱਕ ਕੇਸ ਨੰਗੇ ਨੇ। ਕਿਉਂ? ਕੇਸਾਂ ਦਾ ਸਤਿਕਾਰ ਕੀਤਾ ਗੁਰਾਂ ਨੇ, ਅਤਰ ਫਲੇਲ ਲਾਉਣਾ ਕੇਸਾਂ ਨੂੰ, ਖੁਸ਼ਬੂਦਾਰ ਤੇਲ ਲਾਉਣੇ ਕੇਸਾਂ ਨੂੰ, ਕੇਸਾਂ ਨੂੰ ਧੂਫ ਤੱਕ ਵੀ ਕਰਦੇ ਸਨ। ਇਹ ਪੁਰਾਣੀਆਂ ਰੀਤੀਆਂ ਰਹੀਆਂ ਨੇ। ਕਿਉਂ? ਜੇ ਸਤਿਗੁਰੂ ਜੀ ਕਰਨਗੇ ਸਤਿਕਾਰ ਤਾਂ ਆਪਾਂ ਕਰਾਂਗੇ। ਅੱਜ ਕੱਲ੍ਹ ਦਾ ਖਾਲਸਾ ਤਾਂ ਕੇਸੀ ਇਸ਼ਨਾਨ ਕਰਕੇ ਸਕੂਟਰ ਤੇ ਉੜਿਆ ਹੁੰਦਾ, ਕੇਸ ਉਹ ਪਿੱਛੇ ਨੂੰ ਜਾ ਰਹੇ ਹੁੰਦੇ ਨੇ, ਤੇ ਖਾਲਸਾ ਜੀ ਤਾਂ ਰੇਹੜੀ ਤੇ ਖੜ ਕੇ ਖਾ ਰਹੇ ਨੇ, ਕੇਸ ਪਿੱਛੇ ਨੂੰ ਸਿੱਟੇ ਹੁੰਦੇ ਨੇ, ਜਾਂ ਜੁੱਤੀ ਪਾ ਕੇ ਜਾਣਾ, ਜਾਂ ਕੇਸ ਨੰਗੇ ਕੋਈ ਕਿਰਿਆ ਹੀ ਕਰੀ ਜਾਣਗੇ ਖੜ ਕੇ ਜਾਂ ਬੈਠ ਕੇ ਕੋਈ ਪੁੱਠੀ ਸਿੱਧੀ ਜੀ। ਮਹਾਰਾਜ ਕਹਿੰਦੇ ਨੰਗੇ ਕੇਸ ਸਿਰਫ ਉਦੋਂ ਹੋਣੇ ਜਾਂ ਕੇਸੀ ਇਸ਼ਨਾਨ ਕਰਕੇ ਕੇਸਾਂ ਨੂੰ ਹਰੇ ਕਰਨਾ। ਇਹ ਅੱਖਰ ਵੀ ਨਹੀਂ ਕਹਿਣਾ ਵੀ ਅਸੀਂ ਕੇਸ ਸੁਕਾ ਰਹੇ ਹਾਂ। ਕੇਸ ਸੁੱਕ ਗਏ ਤਾਂ ਸਿੱਖੀ ਦੀ ਜੜ ਸੁੱਕ ਗਈ।
ਇਹ ਕਹਿਣਾ ਕਿ ਕੇਸਾਂ ਨੂੰ ਹਰੇ ਕਰ ਰਹੇ ਹਾਂ। ਜੁੱਤੀ ਨਹੀਂ ਪਾਉਂਦੇ ਸਨ ਸਿੰਘ ਪੁਰਾਣੇ, ਹੁਣ ਅਸੀਂ ਵੀ ਨਹੀਂ ਪਾਉਂਦੇ ਜੁੱਤੀ, ਜਾਂ ਕੇਸ ਹਰੇ ਕਰਨੇ ਹੋਣ ਫੇਰ ਨਹੀਂ ਜੁੱਤੀ ਪਾਈ ਦੀ ਪੈਰਾਂ ਚ। ਚਲੋ ਖੜਾਵਾਂ ਆਦਿਕ ਪਾਉਣੀਆਂ ਜਾਂ ਚੱਪਲਾਂ ਆਦਿਕ ਹੋਰ ਚੀਜ਼ ਹੋ ਜਾਂਦੀ ਹੈ। ਇਸ ਤਰ੍ਹਾਂ ਸਤਿਗੁਰੂ ਜੀ ਤਾਂ ਕੇਸਾਂ ਦਾ ਬਹੁਤ ਸਤਿਕਾਰ ਕਰਦੇ ਸਨ, ਕਹਿੰਦੇ ਨੇ ਹੁਣ ਵੀ ਮਹਾਰਾਜ ਅੱਜ ਵੀ ਕਹਿੰਦੇ ਨੇ ਭਾਈ ਜਿਹੜੇ ਕੇਸ ਨੇ ਇਹ ਸਾਡੀ ਮੋਹਰ ਜਾਣ ਕੇ ਆਪਣੇ ਸਿਰ ਦੇ ਉੱਤੇ ਰੱਖੋ ਅਤੇ ਇਹਦਾ ਸਤਿਕਾਰ ਕਰੋ। ਬੁਲ ਡੱਲੇ ਸਨ ਹੁਕਮ ਬਖਾਨਾ। ਫੇਰ ਭਾਈ ਡੱਲੇ ਨੂੰ ਮਹਾਰਾਜ ਨੇ ਇਸ ਤਰ੍ਹਾਂ ਹੁਕਮ ਕੀਤਾ, ਗੈ ਗੈ ਲਾਠੀ ਬੋ ਨਰਪਾਨਾ, ਪਕੜ ਕਰਕੇ ਹੱਥਾਂ ਦੇ ਵਿੱਚ ਬਹੁਤ ਸਾਰੀਆਂ ਲਾਠੀਆਂ। ਗੀਤ ਛੀਨ ਬੋ ਸੰਗਤ ਜਾਵੋ, ਉਹ ਸੰਗਤ ਨੂੰ ਖੋਣ ਵਾਸਤੇ ਤੁਸੀਂ ਜਾਓ। ਲਿਓ ਵਸਤ ਸੋ ਨਹੀਂ ਗਵਾਓ, ਉਹ ਵਸਤ ਲੈ ਕੇ ਆਓ ਗਵਾਉਣਾ ਨਾ ਕਰੋ। ਅਬ ਸੰਗਰਾਮ ਕਰਨ ਸਿੱਖ ਰਾਵੈ, ਕਹਿੰਦੇ ਹੁਣ ਅਸੀਂ ਸੰਗਰਾਮ ਕਰਨਾ ਸਿਖਾਉਣਾ ਤਾਂ ਸੰਗਤ ਆਓ ਸਮਾਨ ਲੈ ਕੇ, ਸਾਡੇ ਹੀ ਬੰਦੇ ਲੁੱਟਣ ਜਾਣਗੇ ਤੇ ਸੰਗਤ ਇਨ੍ਹਾਂ ਤੋਂ ਰੱਖਿਆ ਆਪਣੀ ਆਪ ਕਰੇਗੀ। ਕਹਿੰਦੇ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਨਹੀਂ ਇਹ ਰੱਖਿਆ ਕਰ ਸਕਦੇ ਆਪਣੀ? ਕਿਉਂ? ਸਤਿਗੁਰੂ ਮਹਾਰਾਜ ਨੇ ਆਪਣੇ ਹੀ ਦੋ ਦਲ ਬਣਾ ਕੇ ਸੰਗਤ ਨੂੰ ਜੰਗ ਕਰਨਾ ਸਿਖਾਇਆ। ਇਨਤੇ ਹੀ ਤੁਰਕਨ ਮਰਵਾਵੇ, ਕਹਿੰਦੇ ਇਨ੍ਹਾਂ ਸੰਗਤਾਂ ਤੋਂ ਤੁਰਕਾਂ ਨੂੰ ਮਰਵਾਵਾਂਗੇ ਅਸੀਂ। ਉਤਕੈ ਪੱਠਿਓ ਸੰਗਤ ਮਾਹੀ, ਇਹ ਬੈਰਾਰ ਹੁਕਮ ਮੈਂ ਨਾਈ। ਇਧਰੋਂ ਤਾਂ ਸਤਿਗੁਰੂ ਨੇ ਸੰਗਤ ਨੂੰ ਬੁਲਾ ਲਿਆ ਸਮਾਨ ਦੇ ਕੇ, ਉਧਰੋਂ ਸਤਿਗੁਰੂ ਜੀ ਨੇ ਬਰਾੜਾਂ ਬਾਰੇ ਸੰਗਤ ਨੂੰ ਕਹਿਤਾ ਕਿ ਬਰਾੜ ਸਾਡੇ ਹੁਕਮ ਵਿਚ ਨਹੀਂ ਚੱਲਦੇ। ਪਾਹੁਣ ਚਾਰੀ ਥੇ ਸਥਾਨਾ, ਆਵੋ ਅਗਰ ਬਨੋ ਸਵਧਾਨਾ। ਕਹਿੰਦੇ ਜਿਹੜੇ ਬਰਾੜ ਨੇ ਤਾਂ ਪ੍ਰਾਹੁਣ ਚਾਰੀ ਚ ਹੀ ਨੇ, ਕਹਿੰਦੇ ਬਸ ਤੁਸੀਂ ਆਓ ਅੱਗੇ ਤੇ ਸਾਵਧਾਨ ਬਣੋ। ਵਸਤੂ ਨਹੀਂ ਖੁਸਾਵਨ ਕਰੀਏ, ਪੁਰਸ਼ਾਰਥ ਆਪਣੇ ਮੈਂ ਧਰੀਏ। ਕਹਿੰਦੇ ਕੋਈ ਵੀ ਚੀਜ਼ ਖੁਆਉਣ ਨਹੀਂ ਦੇਣੀ, ਉੱਦਮ ਰੱਖਣਾ ਆਪਣੇ ਅੰਦਰ, ਇਹਨਾਂ ਨੇ ਆ ਕੇ ਖੋਣਾ ਤੇ ਤੁਸੀਂ ਖੋਣ ਨਹੀਂ ਦੇਣਾ ਹੈ। ਇਤ ਤੇ ਡੱਲਾ ਲੇ ਨਰ ਘਨੇ, ਉਤ ਸੁਚੇਤ ਕਰ ਘੱਟ ਸਿੱਖ ਬਣੇ। ਇਧਰੋਂ ਭਾਈ ਡੱਲਾ ਬਹੁਤ ਸਾਰੇ ਬੰਦੇ ਨਾਲ ਲੈ ਗਿਆ, ਇੱਕ ਤਾਂ ਇਹ ਦਲ ਬਣ ਗਿਆ ਸਿੰਘਾਂ ਦਾ, ਇੱਕ ਪਾਸੇ ਸੰਗਤ ਨੂੰ ਸੁਚੇਤ ਕਰ ਦਿੱਤਾ। ਮਹਾਰਾਜ ਕਹਿੰਦੇ ਤਰੀਕੇ ਸਿੱਖੀ ਦੇ ਹੁੰਦੇ, ਇਹ ਖੋਣਗੇ ਤੁਸੀਂ ਖੋਣ ਨਹੀਂ ਦੇਣਾ, ਪਹਿਲਾਂ ਤਾਂ ਤੁਹਾਡੀ ਇੱਥੇ ਟ੍ਰੇਨਿੰਗ ਕਰਾਈਏ ਸਾਰਿਆਂ ਦੀ, ਤੇ ਤੁਸੀਂ ਜੰਗ ਕਰਨੀ ਆ ਅੱਗੇ ਰੋਕਣਾ ਹੈ, ਤੇ ਜੇ ਇਸ ਤਰ੍ਹਾਂ ਤੁਸੀਂ ਜੰਗ ਕਰਨ ਦਾ ਅਭਿਆਸ ਕਰੋਗੇ ਤਾਂਹੀਓ ਤੁਰਕਾਂ ਨਾਲ ਲੜ ਸਕੋਗੇ। ਭਇਓ ਭੇੜ ਦੋਨ ਦਿਸ਼ਕੇਰਾ, ਦੋਨਾਂ ਪਾਸਿਆਂ ਤੋਂ ਆਪਸ ਦੇ ਵਿਚ ਬੜਾ ਭਾਰੀ ਭੇੜ ਮਚਿਆ। ਹੋਰ ਇੱਕ ਬਾਰ ਵਡੇਰਾ, ਸੋ ਇੱਕੋ ਵਾਰੀ ਹੀ ਚਾਰੇ ਪਾਸੇ ਬਹੁਤ ਜੰਗ ਦਾ ਰੌਲਾ ਪੈ ਗਿਆ। ਉੱਚੇ ਥਲ ਸਤਿਗੁਰ ਤਵ ਥਿਰੇ, ਸਤਿਗੁਰੂ ਮਹਾਰਾਜ ਆਪ ਉੱਚੇ ਸਥਾਨ ਤੇ ਖੜੇ ਹੋ ਗਏ। ਦੇਖ ਦੇਖ ਬਿਗਸੇ ਮੁਦ ਭਰੇ, ਦੇਖ ਦੇਖ ਕੇ ਬੜੇ ਖੁਸ਼ ਹੁੰਦੇ ਨੇ ਤੇ ਬਹੁਤ ਪ੍ਰਸੰਨ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਪੁਰਾਣਾ ਸਮਾਂ ਯਾਦ ਕਰਦੇ ਨੇ ਵੀ ਸਿੰਘ ਕਿਵੇਂ ਜੰਗ ਕਰਦੇ ਸਨ। ਇਹ ਖੋਸਟਿਓ ਨਹੀਂ ਖੁਸਾਵੇਂ, ਇਹ ਜਿਹੜੇ ਬੰਦੇ ਡੱਲੇ ਨਾਲ ਭੇਜੇ ਸੀ ਇਹ ਖੋਹਦੇ ਨੇ ਸੰਗਤ ਤੋਂ ਤੇ ਸੰਗਤ ਖੋਹ ਨਹੀਂ ਦਿੰਦੀ, ਇਉਂ ਇਨ੍ਹਾਂ ਦਾ ਤਮਾਸ਼ਾ ਲੱਗ ਰਿਹਾ। ਇਲ ਕਰੇ ਇੱਕ ਛੇਲ ਤੇ ਜਾਵੇ, ਹੱਲਾ ਕਰਦੇ ਨੇ ਇੱਕ ਪਾਸਿਓਂ ਦੂਜੇ ਚੱਲਦੇ ਹਨ। ਸ਼ਸਤਰ ਮਾਰੇ ਦੋਨੋਂ ਦਿਸ਼ਮੈ, ਦੋਨਾਂ ਪਾਸਿਆਂ ਤੋਂ ਇੱਕ ਦੂਜੇ ਨੂੰ ਸ਼ਸਤਰ ਮਾਰਦੇ ਨੇ। ਬਲਕੋ ਕਰਤ ਭਰਤਿਆ ਭਿੜਤਿਆ ਪਸਮੈ, ਬੜਾ ਜ਼ੋਰ ਲਾ ਕੇ ਆਪਸ ਦੇ ਵਿਚ ਭਿੜਦੇ ਹਨ। ਥਿਰੇ ਨਿਟ ਤਿਨ ਗੁਰੂ ਸੁਣਾਵੇ, ਮਹਾਰਾਜ ਸੱਚੇ ਪਾਤਸ਼ਾਹ ਕੋਲ ਖੜੇ ਉਨ੍ਹਾਂ ਨੂੰ ਸੁਣਾਉਂਦੇ ਹਨ। ਇਬ ਤੁਰਕਨ ਸਨ ਜੰਗ ਵਿਚਾਵੇ, ਇਉਂ ਜੰਗ ਕਰੀਦਾ ਤੁਰਕਾਂ ਦੇ ਨਾਲ। ਤੁਸੀਂ ਤੁਰਕ ਆਉਂਦੇ ਨੇ ਪਹਿਲਾਂ ਹੀ ਆਪਣੀਆਂ ਗੱਠੜੀਆਂ ਫੜਾਉਣ ਲੱਗ ਜਾਂਦੇ, ਉਨ੍ਹਾਂ ਨੂੰ ਕਿ ਲੈ ਜਾਓ ਭਾਈ, ਲੈਣ ਨਹੀਂ ਦੇਣੀਆਂ ਅੱਗੇ, ਕਿਰਪਾਨਾਂ ਕਾਹਦੇ ਲਈ ਰੱਖੀਆਂ ਨੇ, ਬਰਛੇ ਰੱਖੇ ਨੇ, ਜਰਾ ਉਨ੍ਹਾਂ ਨੂੰ ਸਵਾਦ ਦਿਖਾਇਆ ਕਰੋ। ਮਾਰਨ ਮਰਨ ਹਜ਼ਾਰਨ ਹੋਏ, ਰਾਜ ਲੇ ਸਿੰਘ ਬਨ ਸਭ ਕੋਏ, ਹਜ਼ਾਰਾਂ ਦਾ ਮਰਨਾ ਮਾਰਨਾ ਹੋਵੇਗਾ ਅੱਗੇ ਨੂੰ ਵੀ, ਬਹੁਤ ਸਾਰੇ ਸਾਡੇ ਸਿੰਘ ਤੁਰਕਾਂ ਤੋਂ ਰਾਜ ਖੋਹ ਕੇ ਰਾਜ ਕਰਨਗੇ। ਭਿੜਤੇ ਸੀ ਵਿਦ ਸੰਗਤ ਆਏ, ਇਸੇ ਤਰ੍ਹਾਂ ਆਪਸ ਵਿਚ ਭਿੜਦਿਆਂ ਹੋਇਆਂ ਸੰਗਤ ਆ ਗਈ। ਗੁਰਪਦ ਕਮਲਨ ਸੀਸ ਝੁਕਾਏ, ਮਹਾਰਾਜ ਸੱਚੇ ਪਾਤਸ਼ਾਹ ਦੇ
ਚਰਨਾ ਕਮਲਾਂ ਤੇ ਆ ਕੇ ਮੱਥਾ ਟੇਕਿਆ ਅਸਵਾਸਨ ਕਰ ਬੋਰ ਬਖਾਨਾ ਫਿਰ ਸਤਿਗੁਰੂ ਜੀ ਨੇ ਅਸਵਾਸਨ ਦਿੱਤਾ ਬਹੁਤ ਬਚਨ ਕੀਤਾ ਫਿਰ ਇਨ ਸ਼ਤਰੂ ਸਨ ਬਨ ਸਵਧਾਨਾ ਇਉਂ ਦਿਲਾਸਾ ਦੇ ਕੇ ਕਹਿੰਦੇ ਸਤਰੂਆਂ ਨਾਲ ਇਉਂ ਸਾਵਧਾਨ ਬਣਿਆ ਕਰੋ ਸ਼ਸਤਰ ਸੰਘਾਰਨ ਕਰੀਏ ਕਹਿੰਦੇ ਸ਼ਸਤਰ ਪਕੜ ਕੇ ਤੁਰਕਾਂ ਦਾ ਸੰਘਾਰ